Sat Sri Akal ji, welcome back to my channel. Today we're learning something very simple and fun. We're learning 50 Punjabi basic words together, but not in a boring list. I'll teach you the word, a super simple Punjabi sentence from that word, and we'll be dividing everything into 5 easy categories. These are everyday words you can start using straight away, at home, with family, with Punjabi speakers, and even with kids. Let's start with category 1, which is everyday words. Home. Ghar. Ghar. This is my home. ਇਹ ਮੇਰਾ ਘਰ ਆ. ਇਹ ਮੇਰਾ ਘਰ ਆ. Water. ਪਾਣੀ. ਪਾਣੀ. ਤੁਸੀਂ ਪਾਣੀ ਪੀਣਾ? ਤੁਸੀਂ ਪਾਣੀ ਪੀਣਾ? ਰੋਟੀ. ਰੋਟੀ. ਰੋਟੀ ਤਿਆਰ ਆ. ਰੋਟੀ ਤਿਆਰ ਆ. Clothes. ਕੱਪੜੇ. ਕੱਪੜੇ. Change your clothes. ਕੱਪੜੇ ਬਦਲੋ. ਕੱਪੜੇ ਬਦਲੋ. Book. ਕਿਤਾਬ. ਕਿਤਾਬ. That's my book. ਉਹ ਮੇਰੀ ਕਿਤਾਬ ਆ. ਉਹ ਮੇਰੀ ਕਿਤਾਬ ਆ. Chair. ਕੁਰਸੀ. ਕੁਰਸੀ. Sit on the chair. ਕੁਰਸੀ ਤੇ ਬੈਠੋ. Bed. ਬਿਸਤਰਾ. ਬਿਸਤਰਾ. Make the bed. ਬਿਸਤਰਾ ਬਣਾਓ. ਬਿਸਤਰਾ ਬਣਾਓ. Door. ਦਰਵਾਜ਼ਾ. ਦਰਵਾਜ਼ਾ. Open the door. ਦਰਵਾਜ਼ਾ ਖੋਲ ਦੋ. ਦਰਵਾਜ਼ਾ ਖੋਲ ਦੋ. Window. ਤਾਕੀ. ਤਾਕੀ. Close the window. ਤਾਕੀ ਬੰਦ ਕਰੋ. ਤਾਕੀ ਬੰਦ ਕਰੋ. Light. ਬੱਤੀ. ਬੱਤੀ. Turn off the light. ਬੱਤੀ ਬੰਦ ਕਰੋ. ਬੱਤੀ ਬੰਦ ਕਰੋ. Category 2, family and home life. Mother. ਮਾਂ. ਮਾਂ. ਮਾਂ ਰਸੋਈ ਵਿੱਚ ਆ. ਮਾਂ ਰਸੋਈ ਵਿੱਚ ਆ. Father. ਪਿਓ. ਪਿਓ. ਪਿਓ ਘਰ ਆ. ਪਿਓ ਘਰ ਆ. Parents. ਮਾਂ ਬਾਪ. ਮਾਂ ਬਾਪ. ਮਾਂ ਬਾਪ ਠੀਕ ਆ. ਮਾਂ ਬਾਪ ਠੀਕ ਆ. Child. ਬੱਚਾ. ਬੱਚਾ. ਬੱਚਾ ਖੇਡਦਾ ਆ. ਬੱਚਾ ਖੇਡਦਾ ਆ. Brother. ਭਾਜੀ. ਭਾਜੀ. ਭਾਜੀ ਕੰਮ ਤੇ ਆ. ਭਾਜੀ ਕੰਮ ਤੇ ਆ. Sister. ਭੈਣ ਜੀ. ਭੈਣ ਜੀ.
ਭੈਣ ਜੀ ਕਮਰੇ ਵਿੱਚ ਆ ਭੈਣ ਜੀ ਕਮਰੇ ਵਿੱਚ ਆ family ਟੱਬਰ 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 ਠੀਕ ਆ ਟੱਬਰ ਠੀਕ ਆ room ਕਮਰਾ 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 ਸਾਫ਼ ਕਰੋ ਕਮਰਾ ਸਾਫ਼ ਕਰੋ kitchen ਰਸੋਈ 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 ਵਿੱਚ ਖਾਣਾ ਬਣਦਾ ਆ ਰਸੋਈ ਵਿੱਚ ਖਾਣਾ ਬਣਦਾ ਆ housework ਘਰ ਦਾ ਕੰਮ ਘਰ ਦਾ ਕੰਮ ਘਰ ਦਾ ਕੰਮ ਬਹੁਤ ਜ਼ਰੂਰੀ ਆ ਘਰ ਦਾ ਕੰਮ ਬਹੁਤ ਜ਼ਰੂਰੀ ਆ Moving on to category 3, food and kitchen. Tea, ਚਾਹ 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 ਦਾ ਕੱਪ ਪੀਣਾ ਚਾਹ ਦਾ ਕੱਪ ਪੀਣਾ milk ਦੁੱਧ ਦੁੱਧ ਗਰਮ ਦੁੱਧ ਸਵਾਦ ਆ ਗਰਮ ਦੁੱਧ ਸਵਾਦ ਆ ਰੋਟੀ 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 ਖਾ ਲੋ ਰੋਟੀ ਖਾ ਲੋ ਸਬਜੀ ਸਬਜੀ ਆਲੂ ਗੋਭੀ ਦੀ ਸਬਜੀ ਆ ਆਲੂ ਗੋਭੀ ਦੀ ਸਬਜੀ ਆ ਰਾਈਸ ਚੌਲ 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 ਬਣ ਗਏ ਆ ਚੌਲ ਬਣ ਗਏ ਆ butter ਮੱਖਣ ਮੱਖਣ ਪਰੌਂਠੇ ਤੇ ਮੱਖਣ ਲਾ ਲਓ ਪਰੌਂਠੇ ਤੇ ਮੱਖਣ ਲਾ ਲਓ salt ਲੂਣ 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 ਤੇਜ਼ ਆ ਲੂਣ ਤੇਜ਼ ਆ sugar ਖੰਡ ਖੰਡ ਚਾਹ ਵਿੱਚ ਖੰਡ ਪਾ ਦਿਓ ਚਾਹ ਵਿੱਚ ਖੰਡ ਪਾ ਦਿਓ plate ਥਾਲ ਥਾਲ ਮੈਂ ਰੋਟੀ ਥਾਲ ਵਿੱਚ ਖਾਣੀ ਆ ਮੈਂ ਰੋਟੀ ਥਾਲ ਵਿੱਚ ਖਾਣੀ ਆ lentils ਦਾਲ ਦਾਲ ਮੈਨੂੰ ਦਾਲ ਸਵਾਦ ਲੱਗਦੀ ਆ ਮੈਨੂੰ ਦਾਲ ਸਵਾਦ ਲੱਗਦੀ ਆ Category 4, feelings and actions. Happy, खुश खुश मैं खुश ਆਂ मैं खुश ਆਂ sad उदास उदास मैं उदास ਆਂ
मैं उदास ਆਂ angry गुस्से गुस्से मैं गुस्से ਆਂ मैं गुस्से ਆਂ scared डरना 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 नहीं डरना नहीं look देखो देखो इधर देखो इधर देखो come आओ आओ घर आओ घर आओ go जाओ जाओ ਕੰਮ ਤੇ ਜਾਓ ਕੰਮ ਤੇ ਜਾਓ sit बैठो बैठो 5 मिनट बैठो 5 मिनट बैठो stand up खड़े होवो खड़े होवो ਤੁਸੀਂ ਖੜੇ ਹੋਵੋ ਤੁਸੀਂ ਖੜੇ ਹੋਵੋ And finally, category 5, which is nature words. Tree, rukh, rukh. ਇਹ ਰੁੱਖ ਬਹੁਤ ਵੱਡਾ ਆ ਇਹ ਰੁੱਖ ਬਹੁਤ ਵੱਡਾ ਆ plant ਬੂਟਾ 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 ਹਰਾ ਆ ਬੂਟਾ ਹਰਾ ਆ flower ਫੁੱਲ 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 ਸੋਹਣਾ ਆ ਫੁੱਲ ਸੋਹਣਾ ਆ mountain ਪਹਾੜ ਪਹਾੜ ਚਲੋ ਪਹਾੜ ਚੜੀਏ ਚਲੋ ਪਹਾੜ ਚੜੀਏ soil ਮਿੱਟੀ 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 ਗਿੱਲੀ ਆ ਮਿੱਟੀ ਗਿੱਲੀ ਆ air ਹਵਾ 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 ਤੇਜ਼ ਆ ਹਵਾ ਤੇਜ਼ ਆ sunlight ਧੁੱਪ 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 ਤਿੱਖੀ ਆ ਧੁੱਪ ਤਿੱਖੀ ਆ rain ਮੀਂਹ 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 ਸ਼ੁਰੂ ਹੋਣ ਲੱਗਾ ਮੀਂਹ ਸ਼ੁਰੂ ਹੋਣ ਲੱਗਾ stone ਪੱਥਰ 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 ਭਾਰਾ ਆ ਪੱਥਰ ਭਾਰਾ ਆ And that's it. 50 Punjabi words you can start using straight away.